ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਤੁਹਾਡੀ ਆਵਾਜ਼ ਤੁਹਾਡਾ ਆਪਣਾ ਨਿਊਜ਼ ਲਾਈਨ। ਇਸ ਵੀਡੀਓ ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੱਬੂ ਮਾਨ ਪੰਜਾਬੀ ਇੰਡਸਟਰੀ ਦੇ ਉਹ ਥੰਮ ਹਨ ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਨੂੰ ਕਈ ਹਿੱਟ ਗੀਤ ਦਿੱਤੇ ਹਨ, ਪਰ ਉਹਨਾਂ ਦੇ ਸਫ਼ਰ ਵਿੱਚ ਕਈ ਵਾਰ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹਨਾਂ ਨੂੰ ਕਾਫ਼ੀ ਵਾਰ ਪੁੱਠਾ ਸਿੱਧਾ ਵੀ ਬੋਲਿਆ ਗਿਆ ਹੈ। ਇਸ ਤਰ੍ਹਾਂ ਹੀ ਹੋਇਆ ਹੈ ਕੁਝ ਦਿਨ ਪਹਿਲਾਂ, ਜਦੋਂ ਇੱਕ ਕਾਲਾ ਬਾਬਾ ਨਾਂ ਦੇ ਇੱਕ ਬਜ਼ੁਰਗ ਟਿਕਟੋਕਰ ਵੱਲੋਂ ਬੱਬੂ ਮਾਨ ਨੂੰ ਕਾਫ਼ੀ ਬੁਰਾ ਭਲਾ ਕਹਿੰਦੇ ਸ਼ੈਤਾਨ ਕਿਹਾ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਉਹ ਵੀਡੀਓ। ਉਹ ਬੱਬੂ ਮਾਨ ਗਾਇਕੀ ਵਿੱਚ ਕੀ ਤੂੰ ਪਾਇਆ ਰਫਰਾਂ ਦਾ ਘਮਸਾਨ, ਉਹ ਤੂੰ ਗਾਇਕ ਆ ਜਾਂ ਸ਼ੈਤਾਨ, ਕਿਉਂ ਕਰਾਉਣਾ ਮਿੱਟੀ ਪਲੀ ਤੇ ਆਪਣਾ ਅਪਮਾਨ, ਤੂੰ ਬੰਦਾ ਜਾਂ ਸ਼ੈਤਾਨ। ਬੱਬੂ ਮਾਨ ਦੇ ਫੈਨਸ ਵੱਲੋਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕਾਲੇ ਬਾਬੇ ਨੂੰ ਮਾਨ ਦੇ ਫੈਨਸ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਅੱਜ ਕਾਲੇ ਬਾਬੇ ਨੇ ਸ਼ਰਮਿੰਦਾ ਹੁੰਦੇ ਹੋਏ ਬੱਬੂ ਮਾਨ ਤੇ ਉਹਨਾਂ ਦੇ ਫੈਨਸ ਤੋਂ ਮਾਫੀ ਮੰਗੀ। ਇਹ ਵੀਡੀਓ ਮੇਰੀ ਬੱਬੂ ਮਾਨ ਤੇ ਉਹਦੇ ਸਪੋਰਟਰਾਂ ਵਾਸਤੇ ਆ। ਮੈਂ ਬਹੁਤ ਬਹੁਤ ਸੋਰੀ ਕਹਿੰਦਾ ਅਗਰ ਮੈਂ ਕਿਸੇ ਕੋਈ ਬੁਰਾ ਕਿਹਾ ਉਹਦੇ ਬਾਰੇ ਅਤੇ ਕਿਸੇ ਨੂੰ ਠੇਸ ਲੱਗੀ ਆ, ਅਤੇ ਮੈਂ ਵੈਸੇ ਕੁਦਰਤੀ ਮੇਰੇ ਅੰਦਰ ਮੈਂ ਇੱਕ ਉਹਦੇ ਬਾਰੇ ਕਹਿ ਤਾ, ਮੇਰੀ ਉਹਦੇ ਨਾਲ ਕੋਈ ਰਕਤਬਾਜ਼ੀ ਨਹੀਂ ਹੈ। ਅਤੇ ਬਾਕੀ 56-55 ਦਾ ਉਹਨਾਂ ਦਾ ਬੜਾ ਪ੍ਰੇਮ ਉਸ ਕਰਕੇ ਅਤੇ ਬਾਕੀ ਸੰਗਤਾਂ ਦਾ ਬਹੁਤ ਪ੍ਰੇਮ ਕਰਕੇ ਮੈਂ ਮਾਫ਼ੀ ਮੰਗਦਾ ਹਾਂ, ਅਤੇ ਜਿਨ੍ਹਾਂ ਨੂੰ ਠੇਸ ਲੱਗੀ ਉਸ ਤੋਂ ਮੈਂ ਸੋਰੀ। ਬਾਕੀ 56-55 ਨੂੰ ਮੈਂ ਕਹਿ ਵੀ ਦਿੱਤਾ, ਮੈਨੂੰ ਚੰਮੇ ਵਾਲੀ ਭਾਬੀ ਬਿਲਕੁਲ ਗੰਦ ਨਹੀਂ ਲੱਗਦੀ, ਟਿਕਟੋਕ 'ਤੇ ਮੈਨੂੰ ਬੜੇ ਅੱਛੇ ਇਨਸਾਨ ਲੱਗਦੇ। ਇੱਕ ਗਰੀਬ ਪਰਿਵਾਰ ਨੂੰ ਤੁਸੀਂ ਬੜਾ ਪਿਆਰ ਦਿੱਤਾ ਹੈ, ਉਹ ਤੁਹਾਡੀ ਬੜੀ ਵਡਿਆਈ ਆ, ਬਹਾਦਰੀ ਹੈ, ਉਹ ਐਂਟਰਟੇਨ ਕਰ ਰਿਹਾ, ਬਿਲਕੁਲ ਉਹਨਾਂ ਦੀ ਸੋਚ ਬੜੀ ਅੱਛੀ ਹੈ, ਮੈਂ ਉਹਨਾਂ ਨੂੰ ਨਮਸਕਾਰ ਕਰਦਾ। ਅਗਰ ਮੇਰਾ ਕਦੀ ਵਿਆਹ ਹੈ ਤਾਂ ਭਾਬੀ ਮੇਰੇ ਤੋਂ ਵਾਰ ਨਹੀਂ ਕਰੇਗੀ, ਅਸੀਂ ਟਿਕਟੋਕ 'ਤੇ ਜ਼ਰੂਰ ਇੱਕ ਦੂਜੇ ਦੇ ਨਾਲ ਲੱਗਦੇ ਹਾਂ ਤੋ ਜੈਸੇ ਖਹਿਬਾਜ਼ੀ ਕਰਦੇ ਹਾਂ, ਲੇਕਿਨ ਸਾਡਾ ਦਿਲੀ ਬਹੁਤ ਪ੍ਰੇਮ ਹੈ। ਉਸ ਭਾਬੀ ਨੂੰ ਮੈਂ ਉਹਨੇ ਕਿਹਾ ਤੂੰ ਉਹਦੇ ਵਿਰੁੱਧ ਕਦੀ ਕੁਛ ਨਹੀਂ ਕਰਨੀ ਨਾ ਰਿਪੋਰਟ, ਅਤੇ ਉਸ ਭਾਬੀ ਨੂੰ ਮੇਰਾ ਨਮਸਕਾਰ ਆ, ਉਹ ਬੜੀ ਅੱਛੇ ਇਨਸਾਨ ਨੇ ਔਰ ਤੁਹਾਨੂੰ ਐਂਟਰਟੇਨ ਕਰ ਰਹੇ ਨੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਆਪਣੇ ਕਮੈਂਟ ਕਰ ਦੱਸਣਾ ਨਾ ਭੁੱਲਣਾ ਕਿ ਬੱਬੂ ਮਾਨ ਨੂੰ ਗਲਤ ਬੋਲਣ ਵਾਲੇ ਇਸ ਇਨਸਾਨ ਬਾਰੇ ਤੁਹਾਡੇ ਕੀ ਵਿਚਾਰ ਹਨ। ਜੇਕਰ ਤੁਸੀਂ ਵੀ ਬੱਬੂ ਮਾਨ ਦੇ ਫੈਨ ਹੋ ਤਾਂ ਇੱਕ ਵਾਰ ਕਮੈਂਟ ਕਰ ਬੱਬੂ ਮਾਨ ਜਿੰਦਾਬਾਦ ਜ਼ਰੂਰ ਲਿਖਣਾ। ਇਸ ਦੇ ਨਾਲ ਇਸੇ ਤਰ੍ਹਾਂ ਦੀਆਂ ਪੰਜਾਬੀ ਇੰਡਸਟਰੀ ਨਾਲ ਜੁੜੀਆਂ ਹਰ ਤਰ੍ਹਾਂ ਦੀਆਂ ਨਵੀਆਂ ਅਪਡੇਟਸ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਘੰਟੀ ਵਾਲੇ ਬਟਨ ਨੂੰ ਦਬਾਉਣਾ ਨਾ ਭੁੱਲਣਾ। ਤੁਹਾਡਾ ਦਿਨ ਸ਼ੁਭ ਰਹੇ, ਧੰਨਵਾਦ।